हाँ जी, आप है ऑक्सफोर्ड दे विच ते ये ऑक्सफोर्ड दे विच ही एक रिवर हैगी आ ते देख सकते हैं आप कितना पर्सनल क्लाइस लैके जाते हैं लोग। तो अगे भी विखावांगे, बहुत सारे लोग पानी दे विच ही रहिंदे आ, वो भी आपां तुहानूं दिखावांगे। ये हैगा रिवर दा पूरा मैप जो कि काफ़ी सिटीज़ नूं आपस दे विच जोड़दा। सो ये मैप हैगा इस रिवर का जिस ते आपां खड़े हाँ। आपां हैगे हुण आ लोकेशन ते ऑक्सफोर्ड। सो पूरा इत्थे मैंशन किया होया इन्हां ने रिवर बारे। ये इदां विच छोटे छोटे पुल आउंदे आ रिवर ते। ये इधर एक अलग डायरैक्शन दे विच चली जांदी है। सो आप देख सकते हैं पानी दे विच बतखां भी फिरदियां। सो आ जिहड़ियां बोट्स खड़ियां इहदे विच लोग रहिंदे आ, ना कि ये मतलब किराए लई या ट्रैवल लई उतार रखी इन्हां ने। इहदे विच लोग घरां दी तरह रहिंदे आ। सो जदों इन्हां दा दिल करदा आपदी लोकेशन चेंज कर लेंदे आ, अदरवाइज इहदे विच ही रहिंदे आ। सो आपां देख सकते हैं जिद्दां आ कपड़े वगैरह विच पए आ, काफ़ी सारियां खड़ियां ये आई थिंक 20-25 होनियां। देख सकते हैं काफ़ी ज़्यादा बोट्स खड़ियां। इहदे विच जिद्दां बैठे हुए आ विच ही रहिंदे आ। देख सकते हैं ते विच ही रहिंदे आ। हाँ जिद्दां बैठे चाह पानी पी रहे हैं। सो बस ये इदां ही वो टाइम पास करते हैं। विच हीटर वगैरह लग्या होया वाइट वाला हीटर आ। इदां ही सोफे वगैरह जिद्दां घर दे विच सारियां फैसिलिटीज़ होंदियां उदां ही सारा कुछ लग्या। LED वगैरह पई हुई है। ਹੁਣ ਜਵਾਕ ਵੜਨਗੇ ਪਾਣੀ ਦੇ ਵਿੱਚ, ਨਾਲੇ ਆਪਦੀ ਕਿਸ਼ਤੀ ਛੱਡ ਲਈ। ਸੋ ਇੱਦਾਂ ਹੀ ਇਹ ਰੋਟੀ ਸਬਜ਼ੀ ਬਣਾ ਰਹੇ ਆ ਬੋਟ ਦੇ ਵਿੱਚ। ਜਵਾਕ ਚੱਲ ਪਏ। ਸੋ ਇੱਦਾਂ ਹੀ ਇਹ ਪਾਣੀ ਦੇ ਵਿੱਚ ਰਹਿੰਦੇ ਆ। ਇਹ ਪੂਰੀ ਫੈਮਿਲੀ ਆ, 2 ਜਵਾਕ ਆ, 2 ਮਮ ਡੈਡ ਅੰਦਰ ਬੈਠੇ ਆ।
ਸੋ ਪੂਰੇ ਐਕਸਪਰਟ ਹੈ ਇਹ। ਤਾਂ ਕਾਫੀ ਸਾਰੀਆਂ ਬੋਟਸ ਖੜੀਆਂ ਹੋਈਆਂ। ਆ ਬੋਟਸ ਦੇ ਉੱਪਰ ਹੀ ਸਾਈਕਲ ਵਗੈਰਾ ਪਏ ਹੈ ਤੇ ਉੱਪਰ ਹੀ ਇਹਨਾਂ ਨੇ ਸਬਜ਼ੀ ਵਗੈਰਾ ਵੀ ਲਾ ਰੱਖੀ ਆ। ਬੋਟਸ ਦੇ ਉੱਪਰ ਹੀ ਹੈ ਇਹ। ਬੋਟਸ ਦੇ ਤਾਂ ਨੰਬਰ ਲੱਗੇ ਹੋਏ ਆ ਸਾਰੀਆਂ ਤੇ। ਸੋ ਕਾਫੀ ਬੋਟਸ ਖੜੀਆਂ ਇੱਦਾਂ ਹੀ ਅੰਦਰ ਕੁਕਿੰਗ ਚੱਲ ਰਹੀ ਆ। ਪੂਰਾ ਕਿਚਨ ਦੇਖ ਸਕਦੇ ਆ ਆਪਾਂ। ਇੱਦਾਂ ਹੀ ਇਹ ਘਰ ਦੀ ਤਰ੍ਹਾਂ ਬੋਟ 'ਚ ਰਹਿੰਦੇ ਆ। Cooker, bread maker, toaster. I have dishwasher, Yeah, washing machine, yeah, deep freeze, fridge, yeah, full bath, shower, Yeah. toilet, yeah. Okay. and we have full internet, and we Yeah. have Netflix. Okay. So we have everything. Where are you from? I'm from India. From India? Yeah. Yes. Yes. Sorry, I'm just doing dinner. Yeah. But that's it. It's Fries ready ਹੋ ਰਹੀ ਆ। You'll ਬਹੁਤ be ਸਾਰੇ served in ਮਸਾਲੇ about ਵਗੈਰਾ 5 ਪਏ ਆ। minutes. ਸਾਰਾ ਕੁਝ ਇਹਦੇ ਵਿੱਚ ਹੀ ਆ। You have to be relatively tidy when you live in a small space. ਸੋ ਵਿੱਚੋਂ ਦਾ ਨਜ਼ਾਰਾ ਦੇਖ ਸਕਦੇ ਆ ਆਪਾਂ। ਪਰਮਿਸ਼ਨ ਦਿੱਤੀ ਇਹਨਾਂ ਨੇ। ਤੇ ਵਿੱਚੋਂ ਦਾ ਬੋਟ ਦਾ ਸਾਰਾ ਕੁਝ ਹੈਗਾ। Here we are. From England. Yes, all over England. I'll show you in half a sec. This journey in April, Yeah. and we will finish in October. We Okay. Go back to our house. Okay. So ਇਹ we ਪੂਰਾ are down here at the moment. Somewhere about here, about Oxford. Okay. Oh, we're there. Yeah. ਇਹ ਹੈਗਾ ਜੀ ਦੱਸ ਰਹੇ ਆਪਾਂ ਇੱਥੇ ਹੈਗੇ ਇਸ ਟਾਈਮ। ਸੋ ਪੂਰਾ ਮੈਪ ਇਹਨਾਂ ਨੇ ਰੱਖਿਆ। ਪੂਰੀ ਜਰਨੀ ਇਹਦੇ ਅਕੋਰਡਿੰਗ ਇਹ ਕਰਦੇ ਆ। ਅਪ੍ਰੈਲ ਦੇ ਲੱਗੇ ਹੋਏ ਆ ਇਹ। ਇੱਦਾਂ ਹੀ ਪੂਰੇ ਇੰਗਲੈਂਡ ਦੀ ਇਹ ਜਰਨੀ ਕਰਦੇ ਆ। So are you on holiday? ਸੋ ਫੂਡ ਹੋ ਗਿਆ ਜੀ ਰੈਡੀ ਇਹਨਾਂ ਦਾ। There we go. Fries and everything. One husband's dinner. ਉਹ ਲਾਤਾ ਜੀ ਟੇਬਲ ਤੇ ਫੂਡ। ਸੋ ਆ ਇਹਨਾਂ ਦੀ ਪਰ ਬੋਟ ਆ ਇਹਨਾਂ ਨੇ ਕਾਰਡ ਵੀ ਦਿੱਤਾ ਮੈਨੂੰ ਤੇ ਪਰਮਿਸ਼ਨ ਵੀ ਦਿੱਤੀ ਹੈ ਵੀਡੀਓ ਬਣਾਉਣ ਦੀ। ਅਦਰਵਾਈਜ਼ ਆਪਾਂ ਵਿਦਆਊਟ ਪਰਮਿਸ਼ਨ ਨਹੀਂ ਵੀਡੀਓ ਬਣਾ ਸਕਦੇ। ਇੱਦਾਂ ਹੀ ਆ ਸੋਲਰ ਪੈਨਲ ਲੱਗੇ ਹੋਏ ਆ ਉੱਪਰ ਤੇ ਹੋਰ ਵੀ ਉਹ ਬਰਤਨ ਵਗੈਰਾ ਰੱਖੇ ਹੋਏ ਆ ਉੱਪਰ। ਇਹ ਆ ਇਹਨਾਂ ਦੀ ਲਾਈਫ। ਇਹ ਹੈਗਾ ਜੀ ਉੱਪਰੋਂ ਵਿਊ ਬੋਟਸ ਦਾ। ਸੋ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਲੈ ਕੇ। ਸੋ ਆ ਵੀਡੀਓ ਨੂੰ ਕਰਦੇ ਹਾਂ ਆਪਾਂ ਅੱਜ ਇੱਥੇ ਸਮਾਪਤ। ਬਾਏ।